ਹੈਲੋ ਹਾਂਜੀ ਵੀਰ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਆਏ ਹਾਂ ਨਵਾਂਸ਼ਹਿਰ ਦੇ ਨਾਲ ਭਿੰਨ ਪਿੰਡ ਆ। ਹਰਪ੍ਰੀਤ ਦੇ ਵੀਰ ਦਾ ਫਾਰਮ ਆ ਵੀਰ, ਜਿਹੜਾ ਗਾਂ ਅੰਦਰ ਵੜ ਰਿਹਾ। ਹਰਪ੍ਰੀਤ ਸਿੰਘ ਅਤੇ ਭਿੰਨ ਪਿੰਡ ਆ, ਇਹ ਨਵੇਂ ਸ਼ਹਿਰ ਦੇ ਨਾਲ ਹੀ ਆ। ਹਾਂਜੀ, ਇੱਥੇ ਅੱਜ ਹੋਸਟਲਿੰਗ ਕਰ ਰਹੇ ਹਾਂ। ਠੀਕ ਹੈ ਜੀ, ਧੰਨਵਾਦ।